ਜ਼ਿਮੀਦਾਰ ਇੱਕ ਦਿਨ ਸੋਟੀ ਮਾਰ ਦੇਵੇ, ਦੂਜੇ ਦਿਨ ਜ਼ਿਮੀਦਾਰ ਖੜਾ ਹੋਵੇ, ਪਸ਼ੂ ਨੂੰ ਦੂਰੋਂ ਪਤਾ ਲੱਗ ਜਾਵੇ ਖੁੱਲ ਪਊ ਚੱਲੇ ਮੁੜ ਗਈ, ਪਸ਼ੂ ਮੁੜ ਜਾਂਦਾ। ਮਨ ਕਿਵੇਂ ਨੀ ਮੁੜ ਸਕਦਾ? ਸੋਹਣਾ ਮਨ ਬੰਦੇ ਦਾ, ਪਸ਼ੂ ਦੇ ਵਿੱਚ ਮਨ ਹੀ ਹੈ ਨੀ, ਪਸ਼ੂ ਮੁੜ ਜਾਂਦਾ। ਤੇਰਾ ਮਨ ਕਿਵੇਂ ਨੀ ਮੁੜਗਾ? ਤੂੰ ਮੋਹੜ ਆ। ਪਰ ਕੋਸ਼ਿਸ਼ ਕਰ ਕਿਸੇ ਮਹਾਂਪੁਰਖ ਦਾ ਬਚਨ ਤੇ ਪਹਿਰਾ ਦੇ, ਇਵੇਂ ਆਖੇ। ਉੱਥੇ ਫਿਰ ਗਏ, ਕੀਰਤਨ ਹੋਇਆ, ਮਰਦਾਨਾ ਕੀਰਤਨ ਕਰ। ਇਹ ਤਾਂ ਖੇਲ ਬਾਬਾ ਜੀ ਦਾ ਸੀ। ਮਰਦਾਨਿਆਂ ਨੇ ਫਿਰ ਜੇ ਕੀਰਤਨ ਛਾਨ ਵਜਾਈ, ਛਾਨ ਵਜਾ ਕੇ ਕੀਰਤਨ ਕੀਤਾ। ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ ਕੋਏ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ ਕੋਏ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣੇ ਕੋਏ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣੇ ਕੋਏ, ਲਾਲ ਦੀ ਕਿਰਪਾ ਨਾਲ ਹੀ ਆਇਆ, ਜੌਹਰੀ ਨੇ ਖਰੀਦਿਆ, ਇਹ ਗਿਆ ਤਾਂ ਹੀ ਗੱਲ ਬਣੀ, ਇਹਨੇ 125 ਤਾਂ ਹੀ ਆਇਆ। ਬਾਬਾ ਜੀ ਕਹਿੰਦੇ ਮਰਦਾਨਿਆਂ ਤੇ ਨੇ ਕਿੱਥੇ ਭੌਂਦੀਆਂ ਫਿਰਦੀਆਂ? ਬਾਬਾ ਜੀ ਕਹਿੰਦੇ ਪਾਤਸ਼ਾਹ ਸਾਲ ਸਰਾਏ ਉਰੇ ਆ, ਅਸੀਂ ਖੁਸ਼ ਬਹੁਤਾ ਮੰਗ ਲਾ। ਉਹਨੇ ਆਖਿਆ ਹਜ਼ੂਰ ਇੱਥੇ ਹੀ ਰਹੋ, ਜਾਓ ਨਾ। ਗੁਰੂ ਜੀ ਕਹਿੰਦੇ ਅਸੀਂ ਦਸਵੇਂ ਜਾਮੇ ਚ ਗੁਜਰੀ ਦੇ ਲਾਲ ਬਣ ਕੇ ਆਵਾਂਗੇ। 163 ਸਾਲ ਪਹਿਲਾਂ ਨਿਉ ਰੱਖੀ ਸਾਡੇ ਬਾਬੇ ਗੁਰੂ ਨਾਨਕ ਨੇ। ਤੁਸੀਂ 48 ਸਾਲ ਉਮਰ ਸੀ, 137 ਸਾਲ ਚ ਗੁਰੂ ਸਾਹਿਬ ਆਏ, 42 ਸਾਲ ਦੀ ਉਮਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, 42 ਸਾਲ ਤੇ 48 ਸਾਲ 247 ਚ ਕੱਟ ਲਿਓ, 163 ਸਾਲ। ਤੇ ਬਾਬਾ ਜੀ ਕਹਿੰਦੇ ਦਸਵੇਂ ਜਾਮੇ ਚ ਗੁਜਰੀ ਦੇ ਲਾਲ ਬਣ ਕੇ ਇਸ ਜਗ੍ਹਾ ਤੇ ਅਵਤਾਰ ਹੀ ਧਾਰਾਂਗੇ, ਸਾਲ ਸਰਾਏ ਨਾਲ ਵਚਨ ਕਰਦੇ। ਮੇਰੇ ਲਾਲ ਜੀਓ, ਜਿਹੜੀ ਆਪਾਂ ਅਵਤਾਰ ਲੈਣੇ ਤੇ ਆਏ ਹਾਂ ਵੀ ਆਪਣੀ ਸੁਰਤੀ ਉੱਥੇ ਪਹੁੰਚ ਜਾਵੇ, ਆਪਣੀ ਹਾਜ਼ਰੀ ਲੰਘ ਜਾਵੇ। ਵਿਰਧ ਹੋ ਕੇ ਵੀ ਮਾਤਾ ਜੀ ਨੇ ਲਾਲ ਜੀ ਕਹਿ ਕੇ ਬੁਲਾਇਆ। ਜਦੋਂ ਵੀ ਕੋਈ ਗੱਲ ਸੀ ਮੇਰੇ ਲਾਲ ਜੀ ਇਉਂ ਬੋਲਦੇ ਸੀ, ਆਨੰਦਪੁਰ ਸਾਹਿਬ ਛੱਡ ਗਏ। ਜਦੋਂ ਵੀ ਗੱਲ ਕੀਤੀ ਮੇਰੇ ਲਾਲ ਜੀ ਆਖਿਆ, ਵੇਖ ਸਾਡਾ ਗੁਰੂ ਬਾਬਾ ਨਾਨਕ ਤਾਂ ਹੀ ਆਖੇ ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਧੀਰੀ ਸਭ ਤੇ ਵੱਡਾ, ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਫਿਰ ਪੜ੍ਹ ਲਈਏ, ਨਾਲੇ ਹੱਥ ਜੋੜ ਲਈਏ, ਨਾਲੇ ਪਟਨੇ ਦੇ ਦਰਸ਼ਨ ਕਰ ਲਈਏ ਸਾਹਿਬ ਸਤਿਗੁਰਾਂ ਦੇ। ਮੇਰੇ ਲਾਲ ਜੀਓ ਤੇਰਾ ਅੰਤ ਨ ਜਾਣਾ ਕੋਏ, ਮੇਰੇ ਲਾਲ ਜੀਓ ਤੇਰਾ ਅੰਤ ਨ ਜਾਣਾ ਕੋਏ, ਮੇਰੇ ਲਾਲ ਜੀਓ ਤੇਰਾ ਅੰਤ ਨ ਜਾਣਾ, ਲਾਲ ਜੀਓ ਤੇਰਾ ਅੰਤ ਨ ਜਾਣੇ ਕੋਏ, ਲਾਲ ਜੀਓ ਤੇਰਾ ਅੰਤ ਨ ਜਾਣੇ ਕੋਏ, ਲਾਲ ਜੀਓ ਤੇਰਾ ਅੰਤ ਨ ਜਾਣੇ ਕੋਏ, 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 ਤੇਰਾ ਅੰਤ ਨ
ਪ੍ਰਸ਼ਾਦੀ ਹੱਥ ਵੀ ਭੁੱਖ ਦੇ ਨਾਲ ਹੀ ਮਰ ਗਏ
ਹੋਰ ਘੋੜੇ ਵੀ ਮਰ ਰਹੇ ਨੇ ਸਿੰਘ ਵੀ ਬਹੁਤ ਥੱਕੇ ਪਏ ਤੇ ਗੇਰੂ ਇੱਟਾਂ ਦੀਆਂ ਗੇਰੂਆਂ ਗੇਰੂ ਦਾ ਕੜਾਹ ਕਰਕੇ ਖਾਂਦੇ ਇੱਟਾਂ ਦੀ ਗੇਰੂ ਉਹਦੀ ਕੜਾਹੀ ਪਾ ਕੇ ਤੇ ਉਂਗਲਾਂ ਨਾਲ ਚੜਦੇ ਆ ਵੀ ਜੰਗ ਕਿਵੇਂ ਹੋਊ ਗੁਰੂ ਜੀ ਗੁਰੂ ਜੀ ਕਹਿੰਦੇ ਕੋਈ ਨੀ ਇਮਤਿਹਾਨ ਹੈ ਜੀ ਸੱਤ ਤਾਂ ਨੀ ਫਿਰ ਇਮਤਿਹਾਨ ਚ ਲੰਘਿਆ ਜਾਣਾ ਸੰਦ ਦੇ ਦਿਓ ਆ ਗਿਆ ਗੁਰੂ ਜੀ ਕਹਿੰਦੇ ਬੜੀ ਖੁਸ਼ੀ ਦੀ ਗੱਲ ਹੈ ਕਿਹੜਾ ਕਹਿੰਦਾ ਖੁਸ਼ੀ ਦੀ ਗੱਲ ਐਡੀ ਬਿਵਤਾ ਬਣੀ ਹੋਈ ਤਨ ਨੌ ਮਹੀਨੇ ਦਾ ਘੇਰਾ ਹੋ ਗਿਆ ਤੇ ਕੀ ਆਖਿਆ ਕਿਸੇ ਨੂੰ ਦਸ ਦਿਨ ਦੀ ਸਵਾ ਮਹੀਨੇ ਦੀ ਜੇਲ੍ਹ ਹੋ ਜਾਣੀ ਤੇ ਨੀਂਦ ਨਹੀਂ ਆਉਂਦੀ ਮੈਂ ਜੇਲ੍ਹ ਚ ਨਾਲੇ ਥੋੜੀ ਗੱਲ ਹੀ ਆ ਘਰਦਿਆਂ ਨੂੰ ਕੋਈ ਨੀ ਆਪਣਾ ਜਿਹੜਾ ਪਹੀ ਵਾਲਾ ਪੌਣਾ ਕਿਲਾ ਨਾ ਛੇਤੀ ਵੇਚ ਦਿਓ ਮੈਨੂੰ ਕਢਾਓ ਮੇਰੀ ਜਵਾਨ ਤੱਕ ਰੱਖ ਨੌ ਮਹੀਨੇ ਦਾ ਘੇਰਾ ਨੌ ਮਹੀਨੇ ਦਾ ਘੇਰਾ ਰਾਜੇ ਬਾਈ ਧਾਰ ਜਲੰਧਰ ਦਾ ਸੂਬਾ ਸਰਹੰਦ ਦਾ ਸੂਬਾ ਵੇਖੋ ਆ ਲਾਹੌਰ ਦਾ ਸੂਬਾ ਜਿਹਨਾਂ ਦਾ ਘੇਰਾ ਪਾਇਆ ਸੀ ਇੰਨਾ ਵੱਡਾ ਫਿਰ ਵੀ ਡਰਦੇ ਸੀ ਵੇਖੋ ਪਾਸ਼ਾ ਇਹ ਸੱਟਾ ਖੇਡਦਾ ਜੀ ਪਾਸਾ ਉਹ ਭੀਮ ਚੰਦ ਰਾਜਾ ਗੁਰੂ ਸਾਹਿਬ ਨੇ ਕਿਲੇ ਦੇ ਵਿੱਚ ਤੀਰ ਛੱਡਿਆ ਚਾਰ ਖੋਹ ਦਾ ਲਿਖਿਆ ਚਾਰ ਖੋਹ ਤੀਰ ਆਇਆ ਚਾਰ ਖੋਹ ਇੱਥੇ ਬੈਠੇ ਇੱਥੇ ਵੇਖ ਲਓ ਪਿੰਡ ਜਦੋਂ ਤੀਰ ਛੱਡਿਆ ਤੇ ਉਦੋਂ ਹੀ ਯਾਦ ਕੀਤਾ ਕਹਿੰਦੇ ਸ਼ੇਰਾਂ ਵੜ ਗਏ ਉਹ ਤੂੰ ਬਚਾ ਕਿਉਂ ਪੱਤਰ ਪੂਜ ਸੀ ਨਾ ਜੇ ਗੁਰੂ ਜੀ ਨੇ ਚਿੱਠੀ ਲਿਖੀ ਗੁਰੂ ਜੀ ਕਹਿੰਦੇ ਕੋਈ ਸ਼ਕਤੀ ਨਾ ਨਹੀਂ ਤਾਂ ਗੁਰੂ ਜੀ ਕਹਿੰਦੇ ਹਜੇ ਮੇਰੇ ਹੱਥ ਦੀ ਸਫਾਈ ਹੋਈ ਹੈ ਤਾਂ ਨੇੜੇ ਨਹੀਂ ਸੀ ਆਉਂਦੇ ਚਾਰ ਕੋਹ ਤੀਰ ਛੱਡਿਆ ਹਜ਼ੂਰ ਨੇ ਤੁਰਲੇ ਵਾਲੀ ਪੱਗ ਲੈ ਕੇ ਉਹ ਡਿਗਦੀ ਸਾਰਿਆਂ ਤੋਂ ਰਾਜਾ ਵੱਡਾ ਸੀ ਭੀਮ ਚੰਦ ਇਹ ਲਿਖਿਆ ਹੋਇਆ ਇਤਿਹਾਸ ਮੈਂ ਤਾਂ ਕਹਿੰਦਾ ਕਿਸੇ ਨੂੰ ਹਾਰ ਦਾ ਨਾ ਉਸ ਹੋਵੇ ਨਾ ਤੇ ਦੁਆਨ ਚੜ੍ਹ ਕੇ ਬਹਿ ਜਾਓ ਮੈਂ ਕਹਿੰਦਾ ਚੇਤਾ ਭੁੱਲ ਜਾਓ ਤੁਹਾਨੂੰ ਹਾਰ ਦਾ ਸਰਕੜਾ ਫੜ ਜਾ ਚੱਲਣ ਲੱਗ ਜਾਓਗੇ ਤੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਧਾਰ ਕੇ ਮੂਹਰੇ ਸਰੂਪ ਜਾ ਕੇ ਬੈਠਾ ਰਹੇ ਐਡਾ ਜੇਰਾ ਕਿਸੇ ਦੇ ਨਹੀਂ ਹੋਣਾ ਐਡਾ ਜੇਰਾ ਵੀ ਜੇਰਾ ਐਡਾ ਜੇਰਾ ਕਿਉਂ ਉਹ ਤਾਂ ਆਪ ਗੁਰੂ ਹੈ ਉਹ ਤਾਂ ਸਾਨੂੰ ਜੇਰੇ ਦਿੰਦਾ ਉਹਦੇ ਕੋਲ ਤਾਂ ਆਪ ਕੋਲ ਫੁੱਲ ਹੈ ਨਾ ਉਹ ਤਾਂ ਘੱਟ ਵੱਧ ਨਹੀਂ ਨਾ ਹੈ ਵੀ ਥੋੜਾ ਜੇਰਾ ਹੋਊ ਥੋੜਾ ਦਿਲ ਹੋਊ ਉਹ ਤਾਂ ਸਾਨੂੰ ਆਪਣੇ ਦਿਲ ਚੋਂ ਦਿਲ ਦਿੱਤਾ ਹੋਇਆ ਉਹਦਾ ਵੇਖੋ ਸਾਡਾ ਦਿਲ ਨਾਲ ਜੁੜਨਾ ਚਾਹੀਦਾ ਫਿਰ ਕਿਵੇਂ ਕੰਬੂ ਕਿਵੇਂ ਹਾਰ ਦਾ ਨਾ ਸਕੂ ਉਹਦੀ ਮਿਹਰ ਹੈ ਬਸ ਤੇਰੀ ਮਿਹਰ ਸਿਆਰੇ ਤੇਰੇ ਜੋਗਾ ਕੀਤਾ ਤੇਰੇ ਯੁੱਗ ਇਹ ਦਿਲ ਮੁੜਦਾ ਮੋੜਿਆ ਨਹੀਂ ਮੁੜਦਾ ਤੇਰੇ ਖੰਡੇ ਦਾ ਅੰਮ੍ਰਿਤ ਪੀਤਾ ਇਹ ਦਿਲ ਮੋੜਿਆ ਮੁੜਦਾ ਨਹੀਂ ਤੇਰੇ ਖੰਡੇ ਦਾ ਅੰਮ੍ਰਿਤ ਪੀਤਾ ਇਸ ਕਰਕੇ ਉਹ ਦਿਲ ਫਿਰ ਦਿਲ ਹੈ ਜੇ ਦੂਜੇ ਪਾਸ ਮੁੜ ਜੂ ਬਸ ਤੇਰੇ ਖੰਡੇ ਦਾ ਅੰਮ੍ਰਿਤ ਪੀਤਾ ਉੱਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਗੁਰੂ ਜੀ ਨੇ ਉੱਤੇ ਲਿਖਤਾ ਮੋਟੇ ਅੱਖਰਾਂ ਚ ਕਾਗਜ਼ ਤੇ ਗੁਰੂ ਜੀ ਕਹਿੰਦੇ ਬਦਾਵਾ ਦੇ ਕੇ ਚਲੇ ਜਾਓ ਦਸਖਤ ਕਰਦੇ ਚਲੇ ਜਾਓ ਜੀ ਦਸਖਤ ਜਾਂ ਅੰਗੂਠੇ ਉੱਤੇ ਲਿਖਿਆ ਸੀ ਗੁਰੂ ਜੀ ਨੇ ਲਿਖਿਆ ਵੀ ਅਸੀਂ ਨੀ ਤੇਰੇ ਸਿੱਖ ਤੇ ਤੂੰ ਨੀ ਸਾਡਾ ਗੁਰੂ ਵਿਚਾਰ ਦੀ ਲਕੀਰ ਲਾਈ ਸੀ ਗੁਰੂ ਜੀ ਕਹਿੰਦੇ ਲਿਖ ਜਾਓ ਫਿਰ ਮੈਂ ਲਿਖਤਾ ਇਹੋ ਲਿਖਿਆ ਵੀ ਅਸੀਂ ਨੀ ਤੇਰੇ ਸਿੱਖ ਤੂੰ ਨੀ ਸਾਡਾ ਗੁਰੂ ਐ ਲੈਣਾ ਚਲਾਈ ਵੇਲਾ ਲੈਣ ਚਲਾਈ ਉਹ ਲਿਖਦੇ ਸੀ ਵੀ ਤੂੰ ਨੀ ਸਾਡਾ ਗੁਰੂ ਅਸੀਂ ਨੀ ਤੇਰੇ ਸਿੱਖ ਇਹ ਦਸਖਤ ਹੋਏ ਸੀ ਚਾਲੀਆਂ ਦੇ ਉਹ 500 ਨਿਕਲਿਆ ਸੀ ਫਿਰ ਰਾਜਿਆਂ ਨੂੰ ਪੁੱਛਿਆ ਜੇ ਰਾਜਿਆਂ ਨੂੰ ਨਿਕਲਣਾ ਸੀ ਬਾਹਾਂ ਖੜੀਆਂ ਕਰਕੇ ਨਿਕਲੇ ਉਹ ਕਹਿੰਦੇ ਕਿਵੇਂ ਕਹਿੰਦੇ ਅਸੀਂ ਤਾਂ ਗੁਰੂ ਜੀ ਨੂੰ ਬਦਾਵਾ ਲਿਖ ਕੇ ਦੇ ਕਹਿੰਦੇ ਚੱਲ ਚੰਗਾ ਫਿਰ ਤੁਹਾਨੂੰ ਛੱਡ ਦਿੰਦੇ ਹਾਂ ਕਹਿੰਦੇ ਕੁਛ ਨੂੰ ਥੋੜੇ ਦੇਣੀ ਹੈ ਗੁਰੂ ਬਾਂਹ ਖੜੀ ਕਰ ਜਾਏਗਾ ਜਿਵੇਂ ਅਸੀਂ ਬਾਂਹ ਖੜੀ ਕੀਤੀ ਹੈ ਮੇਰੇ ਨਾਲ ਜੀ ਉਹ
تیرا انت نہ ہے رب انت نہ جانا کوئی او کولے رہن والے مہاسمن نوں پتہ لگیا کرے آئے مہاسمنی امرت رہن آئے باہر آ کے باہر کھولو جو باہر کھولو پتا آیا پتا نے آخیا مہا سنگا کہ ہاں کی پوچھیا ہجے باہر کھولیا نہیں مہا سنگا میرے پتا گرو کا کی حال ہے مہا سنگا ہولی ہولی آخیا باہر تو کھول جب باہر کھولیا آخیا کرمیا والے پاشاہ کا گھیرا ٹوٹ گیا مہا سنگا سکھ سانت نہیں پوچھی ہولی دن بولے کہ اسی تا گرو جی نو بے دعوا دیکھتے دیکھتے آئے مورشا بے ہوش ہو گیا پیاؤ کہنا مہا سیا جدو ہوش آئی نہیں وہ میں تو سوا روپیہ گیجے چ رکھتا سا جدو پتا لگا میرا پت مہا سن شہید ہو گیا میں تو گردارے دے کرا جانی سی دے کرا سی گرانتھی نے ارداس کرنی سی بھی شہید کا پیو کھڑا ہے جدو باہر نکلنا سی لوگوں نے مینو متھے ٹیکنا سی ماں سیا تین پالیا پوسیا گڑتی انڈلیاں نہیں تھی پہلے ہی کیوں نہ مر گیا ماں ماں والے ہویا ماں کہ مہا سیا پتا دشمیش کا کی حال کیڑا ٹوٹ گیا ہولی دن بولیا بداوا ماں نے آخیا سپا ایوں لکھیا تین دودھ چنگایا دودھ چنگا سپا آخیا جی مینو پہلا پتا ہوں گرو نو تداوا لکھ رہا میں تیرے گل کٹ کے ادو ہی مار دوں گی تن ماتا یہ گھر والی وال ہوا گھر والی کہ میرے نہ تیرا ویاہ نہیں ہے میرے ویاہ تو کرنی والے کو سیکھنا ہوا منڈے نو آخیا توں رہا گیارہ سال کا وہ کہنا تو میرا پیو ہی نہیں تو بداوا لکھ کے دتا مہا سن نے سوچیا یہ تو اتے چنگے سی مر جاندے ہوں تو مریا نو بھی بھڑے ہو گئے تے کلے مہا سن نہیں وہ چالیاں دے نال ہی ایویں کیڑا ماں پیو پوت اپنے پتر نو نند پر بھیجے جاندے پہلی کمائی سی کمائی تو بنا بچہ بند بھی نہیں کر سکتا تے ویکھو چالیاں نے آؤں گی چالیاں نو گھروں کڈیا دھرمسالے چلے گئے لوگ نگے نگے کہندے آ جاندے ہو بداوا لکھے آ جاندے ہیں کنڈ کڈ کے ترتے سی دن نکلتے نہیں سی باہر رات نو نکلتے سی پنڈ چ روٹی بند کرتی باہر جا کے راہ راہ دے وچ بیر بیر کھاندے ہور کوئی کھاندے گزارا کیتا سما پے گیا گردرے کٹھے ہوئے چنڈی مائی بھاگو وہ دے کول رون لگے وہ کہندی کوئی نہیں بھی غلطیاں تاں ہو جاندیاں پر گرو تو پچھائی جاوے چنگی گل ہے ہن ٹائم ہے وہ بھی پچھاؤن واسطے آئے مائی بھاگو سی بھاگ پری ماتا چھویں پاتشاہ دے بار سی انہاں دے گھر تے او ٹائم تے پھر انہاں نے آکھیا بھی سویرے گرو دے درشن کریں گے اپاں بھی ہن تے ڈیرے لال دے تمبو لا لینے آ وساخ دی رت سی او ٹائم تے بھی تے اپاں تمبو لا لینے آ تے ادھر وزیرے دی فوج آ گئی انہاں نوں پتہ لگ گیا گرو صاحب ٹبی صاحب سی گاہ مکسر تو ٹبی صاحب مکسر اتنے بنے ٹبی صاحب تھوڑا گاہ اتنے ڈھاب ہے پانی دی کھرانے دی ڈھاب تے اتنے پھر ستگراں دا مورچہ بندی کیتی سی سنگ تھوڑے سی کھیر بے جدوں ننگن لگے ادھو ادھی سنگت ونڈی گئی تے کس مورے ہلا بولیا کڑ مگر بولیا 2000 فوج دے پیر ہلا دے پانی تو پیاسے مرے کس اون مرے کس جنگ نہ مرے 38 سکھ شہید ہو گئے
ਮਾਏ ਮਾਈ ਭਾਗੋ ਤੇ ਮਹਾ ਸਿੰਘ ਬਚੇ ਪਰ ਮਹਾ ਸਿੰਘ ਦੇ 22 ਫੱਟ ਹੋਏ ਸਰੀਰ ਤੇ 22 ਫੱਟ ਪਿਆ ਸੀ ਸਤਿਗੁਰ ਟਾਵਾ ਟਾਵਾ ਤੀਰ ਛੱਡਦੇ ਸੀ ਤੇ ਜਕਾਰਿਆਂ ਦੀ ਆਵਾਜ਼ ਸੁਣ ਭਾਈ ਦਿਆਸ ਸਿੰਘ ਨੇ ਕਿਹਾ ਪਾਤਸ਼ਾਹ ਆਹ ਬਾਜ਼ ਕਾਲੀ ਗੁਰੂ ਜੀ ਕਹਿੰਦੇ ਜੰਗ ਹੋ ਰਿਹਾ ਜੀ ਸਿੰਘ ਤਾਂ ਆਪਣੇ ਨਾਲ ਹੈ ਅੰਤਰਜਾਮੀ ਕਹਿੰਦੇ ਮਹਾ ਸਿੰਘ ਆ ਰਿਹਾ ਸੀ ਵਿਛਾਉਣ ਵਾਸਤੇ ਮਾਈ ਭਾਗ ਰਾਸਤੇ ਚ ਉਹਨਾਂ ਨੇ ਮੋਰਚਾ ਬੰਦੀ ਕਰ ਲਈ ਇਹੋ ਆਖਿਆ ਟਾਵਾ ਟਾਵਾ ਤੀਰ ਛੱਡ ਰਹੇ ਸੀ ਗੁਰੂ ਮਹਾਰਾਜ ਮਦਦ ਕਰ ਰਹੇ ਸੀ ਟਿੱਬੀ ਸਾਹਿਬ ਤੇ ਦਿਨ ਚੜਿਆ ਜਿਹੜੇ 38 ਸੀ ਨਾ ਸ਼ਹੀਦ ਹੋ ਕੇ ਚਲੇ ਗਏ ਗੁਰੂ ਮਨ ਨੂੰ ਬਾਬੇ ਨਾਨਕ ਵੱਲ ਦਰਗਾਹ ਇੱਧਰ ਮਹਾ ਸਿੰਘ ਸਹਿਗਦਾ ਸੀ ਸਤਿਗੁਰ ਆਏ ਇੰਨੇ ਪਿਆਰੇ ਸਤਿਗੁਰਾਂ ਨੇ ਮਹਾ ਸਿੰਘ ਦਾ ਆਪਣੇ ਕਮਲ ਕਸੇ ਨਾਲ ਮੁੱਖ ਪੂਜਿਆ ਪੂਜ ਕੇ ਹਜ਼ੂਰ ਪਾਤਸ਼ਾਹ ਜੀ ਨੇ ਖਿੱਚ ਕੇ ਆਪਣੀ ਗੋਦ ਵਿੱਚ ਕੀਤਾ ਸਿਰ ਤੇ ਤਰਕੇ ਬ੍ਰਹਮ ਸ਼ਕਤੀ ਨੇ ਆਖਿਆ ਮਹਾ ਸਿੰਘ ਅਸੀਂ ਆ ਗਏ ਹਾਂ ਅੱਖਾਂ ਖੋਲ ਅੱਖਾਂ ਖੋਲ ਮਹਾ ਸਿੰਘ ਨੇ ਅੱਖਾਂ ਵੀ ਖੋਲੀਆਂ ਪਰ ਧੜ ਧੜ ਨਦੀ ਵੀ ਵਗੀ ਓਹੋ ਗੁਰੂ ਜੀ ਆਉਂਦਾ ਗੁਰੂ ਆ ਗਿਆ ਤੇ ਵੇਖੋ ਗੁਰੂ ਸਾਹਿਬ ਕਹਿੰਦੇ ਮਹਾ ਸਿੰਘ ਤੈਨੂੰ ਮੁਕਤੀ ਦੇ ਦਈਏ ਗੁਰੂ ਜੀ ਕਹਿੰਦੇ ਸੋਨੇ ਦੀ ਕੁਰਸੀ ਬਖਸ਼ ਦਈਏ ਹਿੰਦੁਸਤਾਨ ਦਾ ਰਾਜ ਬਖਸ਼ ਦਈਏ ਰਿੱਧੀ ਸਿੱਧੀ ਬਖਸ਼ ਦਈਏ ਮਹਾ ਸਿੰਘ ਨੇ ਆ ਕੇ ਕਿਸੇ ਚੀਜ਼ ਦੀ ਲੋੜ ਨਹੀਂ ਗੁਰੂ ਜੀ ਕਹਿੰਦੇ ਮੈਂ ਖੁਸ਼ ਬਹੁਤ ਹਾਂ ਹੈਰਾਨ ਵਾਲੀ ਗੱਲ ਹੈ ਸਤਿਗੁਰ ਸਿੰਘ ਸਦਾ ਮਿਹਰਬਾਨ ਸਭਨਾਂ ਦੇ ਗੁੱਸੇ ਹੁੰਦਾ ਹੀ ਨਹੀਂ ਗੁੱਸੇ ਸਤਿਗੁਰ ਸਿੰਘ ਪਿਆਰ ਹੀ ਬਖਸ਼ਣ ਵਾਸਤੇ ਡੀਗਦਾ ਬਾਹਰ ਖੜਾ ਦੇਖੋ ਤੇ ਮਹਾ ਸਿੰਘ ਨੇ ਐਵੇਂ ਆਪਣੀ ਮਾੜੀ ਉਂਗਲ ਹਰਾਈ ਪਏ ਨੇ ਆਖਿਰ ਉਹ ਆਨੰਦਪੁਰ ਵਾਲਾ ਕਿਤੇ ਬਦਾਵਾ ਹੁੰਦਾ ਨਾ ਮੇਰੀਆਂ ਅੱਖਾਂ ਦੇ ਸਾਹਮਣੇ ਉਹ ਪਾੜ ਜਾਂਦਾ ਮੇਰਾ ਕਾਲਜਾ ਤੰਦੂਰ ਵਾਂਗੂ ਮੱਚਦਾ ਠੰਡਾ ਹੋ ਜਾਂਦਾ ਤੰਦੂਰ ਵਾਂਗੂ ਗੁਰੂ ਜੀ ਨੇ ਕਮਰ ਕਸਾ ਖੋਲਿਆ ਦੂਜਾ ਖੋਲਿਆ ਤੀਜੇ ਕਮਰ ਕਸੇ ਤੋਂ ਦੂਰਾ ਕੀਤਾ ਵਾ ਢਿੱਡ ਨਾ ਬੰਨਿਆ ਹੋਇਆ ਛਾਤੀ ਨਾ ਜਦੋਂ ਕੱਢ ਕੇ ਮਹਾਰਾਜ ਦੀ ਉਂਗਲ ਫੜ ਕੇ ਆਖਿਆ ਮਹਾਰਾਜ ਆਹਾ ਤੇਰੇ ਦਸਤਖਤ ਹੈ ਮਹਾਰਾਜ ਨੇ ਹੌਲੀ ਜਿਹਾ ਗੁਰੂ ਸਾਹਿਬ ਵੱਲ ਵੇਖਿਆ ਕਹਿੰਦੇ ਸੱਚੇ ਪਾਤਸ਼ਾਹ ਤੁਸੀਂ ਆਪਣੀ ਮਾਤਾ ਨਾਲ ਸਾਂਭੀ ਵੱਡੇ ਸਾਹਿਬਜ਼ਾਦੇ ਨਾਲ ਸਾਂਭੇ ਛੋਟੇ ਨਾਲ ਸਾਂਭੇ ਸਿੰਘ ਸੂਰਮੇ ਸਾਹਿਬ ਬਦਾਵਾ ਕਿੱਥੇ ਰੱਖਿਆ ਗੁਰੂ ਜੀ ਕਹਿੰਦੇ ਮਹਾ ਸਾਹਿਬ ਤੁਸੀਂ ਤਾਂ ਕਹਿਤਾ ਸੀ ਵੀ ਤੂੰ ਨੀ ਸਾਡਾ ਗੁਰੂ ਪਰ ਮੈਂ ਨੀ ਕਿਹਾ ਸੀ ਮੈਂ ਨੀ ਤੁਹਾਡਾ ਗੁਰੂ ਤੇ ਤੁਸੀਂ ਨੀ ਮੇਰੇ ਸਿੱਖ ਮੈਂ ਨੀ ਕਿਹਾ ਇਹ ਆ ਵਾਅਦਾ ਸਾਡੇ ਨੇ ਮੈਂ ਨੀ ਕਿਹਾ ਸੀ ਪਰ ਤੁਸੀਂ ਨੀ ਕਿਹਾ ਪਰ ਮੈਂ ਕਿਹਾ ਨੀ ਗੁਰੂ ਜੀ ਕਹਿੰਦੇ ਮੈਨੂੰ ਪਤਾ ਸੀਗਾ ਸਮਾਂ ਆਊਗਾ ਇਹੋ ਜਿਹਾ ਗੁਰੂ ਹੈ ਸਾਡਾ ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ ਤੇ ਸੱਚੇ ਪਾਤਸ਼ਾਹ ਨੇ ਆਖਿਆ ਮਹਾ ਸਾਹਿਬ ਮੰਗ ਮਹਾ ਸਾਹਿਬ ਨੇ ਆਖਿਆ ਜੀ ਬੁਲਾਵਾ ਪਾੜ ਦੇ ਜਦੋਂ ਬੁਲਾਵਾ ਪਾੜਿਆ ਗੁਰੂ ਜੀ ਕਹਿੰਦੇ ਹੋਰ ਕੁਛ ਕਹਿੰਦੇ ਜੀ ਸੱਚਖੰਡ 'ਚ ਥਾਂ ਦੇ ਦਿਓ ਕੋਈ ਪੁਛਾਉਣਾ ਚਾਹੇ ਗੁਰੂ ਬਖਸ਼ਣ ਨੂੰ ਤਿਆਰ ਬੈਠਾ ਵੇਖੋ ਸਤਿਗੁਰ ਸਿੰਘ ਸਭਨਾਂ ਦੇ ਆਧਾਰ ਨਾਨਕ ਦਾ ਸੰਤ ਪਾਸ਼ੇ ਪਰਿਓ ਰਾਖ ਲਿਹੋ ਇਹ ਵਾਰੀ ਵਿਛਾਉਣ ਦੀ ਵਾਰੀ ਬਣ ਲਓ ਹੁਣ ਟਾਈਮ ਹੈ ਉਹ ਨਹੀਂ ਵਾਸ਼ੀ ਜਾਣਾ ਹਜ਼ੂਰ ਹਜ਼ੂਰ ਕਰਨ ਦੇ ਨਾਲ ਕੋਈ ਕਮਾਈ ਕਰਨੀ ਹੁਣ ਟਾਈਮ ਹੈ ਬਖਸ਼ਿਆ ਜਾਵੇ ਆਪਾਂ ਦਾ ਬਦਾਵਾ ਦੋ ਜੀ ਲਿਖ ਕੇ ਦਿੰਦੇ ਕਿ ਅੰਮ੍ਰਿਤ ਵੇਲੇ ਨਹੀਂ ਉੱਠਦੇ ਤੇ ਮਹਾ ਸਿੰਘ ਜਾ ਰਿਹਾ ਸੀ ਇੱਕ ਸਿੰਘ ਸੀ ਦਰਗਾਹ ਨੂੰ ਉਧਰ 38 ਸਿੰਘ ਵਾਪਸ ਮੁੜੇ ਆਉਂਦੇ ਸੀ ਸ਼ਹੀਦ ਰਾਜ ਮਿਲ ਪਏ ਕਹਿੰਦੇ ਮਹਾ ਸਿੰਘ ਮੁੜਿਆ ਕਹਿੰਦੇ ਕਿਉਂ ਕਹਿੰਦੇ ਬਾਬੇ ਨਾਨਕ ਕੋਲ ਗਏ ਸੀ ਉਹ ਕਹਿੰਦਾ ਤੁਸੀਂ ਮੇਰੀ ਦਸਵੀਂ ਜੋਤ ਨੂੰ ਬਦਾਵਾ ਲਿਖ ਕੇ ਦੇ ਕੇ ਤੁਹਾਨੂੰ ਥਾਂ ਨਹੀਂ ਭਾਵਾਂ ਤੁਸੀਂ ਸ਼ਹੀਦ ਹੀ ਆ
ਮਹਾਸਨ ਆ ਕੇ ਆ ਵੇਖ ਮੈਂ ਬੁਲਾਵਾ ਪੜਵਾ ਲਿਆ ਆ ਆ ਜਾਓ ਮੇਰੇ ਮਗਰ ਸਾਰੇ ਮੈਂ ਪੜਵਾ ਕੇ ਲਿਆ ਬੁਲਾਵਾ ਜਦੋਂ ਸਾਰੇ ਗਏ ਤੇ ਸਾਰੇ 40 ਮੁਕਤ ਕਰਤੇ ਬਾਬਾ ਜੀ ਕੋਲੇ ਬੈਠੇ ਹੁਣ ਇਹਦਾ ਨਾਂ ਲਿਖਿਆ ਮੁਕਤ ਸਰ 40 ਦਾ ਇਕੱਠਿਆਂ ਦਾ ਹੀ ਅੰਗੀਠਾ ਸੰਸਕਾਰ ਕੀਤਾ 40 ਮੁਕਤ ਕਰਤੇ ਗੁਰੂ ਜੀ ਨੇ ਵਰ ਦਿੱਤਾ ਜੇ ਗੁਰੂ ਜੀ ਕਹਿੰਦੇ ਕੋਈ ਬੇਮੁਖ ਹੋਇਆ ਹੋਵੇ ਇੱਥੇ ਇਸ਼ਨਾਨ ਕਰ ਲਵੇ ਤੇ ਗੁਰੂ ਜੀ ਕਹਿੰਦੇ ਉਹ ਵੀ ਮੁਕਤ ਹੋ ਜਾਵੇਗਾ ਮੁਕਤ ਸਰ ਇਉਂ ਮੋਹਰ ਲਈ ਹੋਈ ਆਓ ਮਾਈ ਭਾਈ ਭਾਗਾ ਵਾਲੇ ਟੁੱਟੀਆਂ ਨੂੰ ਗੰਢਦਾ ਜੀ ਮੇਰਾ ਸਤਿਗੁਰ ਕਲਗੀਆਂ ਵਾਲਾ ਟੁੱਟੀਆਂ ਨੂੰ ਗੰਢਦਾ ਜੀ ਮੇਰਾ ਸਤਿਗੁਰ ਵਾਜਾ ਸਤਿਗੁਰ ਕਲਗੀਆਂ ਵਾਲਾ ਟੁੱਟੀਆਂ ਨੂੰ ਗੰਢਦਾ ਜੀ ਮੇਰਾ ਸਤਿਗੁਰ ਬਾਜਾ ਵਾਲਾ ਟੁੱਟੀਆਂ ਨੂੰ ਗੰਢਦਾ ਜੀ ਮੇਰਾ ਸਤਿਗੁਰ ਕਲਗੀਆਂ ਵਾਲਾ ਟੁੱਟੀਆਂ ਨੂੰ ਗੰਢਦਾ ਜੀ ਮੇਰਾ ਸਤਿਗੁਰ ਕਲਗੀਆਂ ਵਾਲਾ ਤੁਸੀਂ ਬੜੇ ਭਾਗਾਂ ਵਾਲੇ ਕੋਹਟ ਕਰੇ ਹੋ ਗੱਡੀਆਂ ਕਾਰਾਂ ਮੋਟਰਾਂ ਦਿੱਤੀਆਂ ਵੀ ਜੀ ਕਰਦਾ ਵੀ ਐ ਬਚਨ ਸੰਗਤਾਂ ਵੱਧ ਤੋਂ ਵੱਧ ਇਤਿਹਾਸ ਸੁਣੇ ਜਾਣ ਅੱਜ ਦਾ ਸਟੇਜਾਂ ਤੇ ਰੌਲਾ ਪਾ ਰਿਹਾ ਪੱਗਾਂ ਲੈ ਰਹੀਆਂ ਬੁਰਾ ਹਾਲ ਹੋ ਰਿਹਾ ਐ ਬਸ ਇੱਧਰ ਉੱਧਰ ਬੋਲੀ ਜਾਂਦੀ ਹੈ ਮਿਣਿਆ ਤੋਲਿਆ ਮਹਾਂਪੁਰਖਾਂ ਦਾ ਬਚਨ ਕਹਿੰਦੇ ਤੱਕੜੇ 'ਚ ਮਿਣਿਆ ਵੀ ਹੁੰਦਾ ਮਹਾਂਪੁਰਖਾਂ ਦਾ ਬਚਨ ਕਹਿੰਦੇ ਫੀਤੇ ਨਾਲ ਮਿਣਿਆ ਵਾ ਵੀ ਹੁੰਦਾ ਤੇ ਤੱਕੜੇ 'ਚ ਤੋਲਿਆ ਵਾ ਵੀ ਹੁੰਦਾ ਮਿਣਿਆ ਤੋਲਿਆ ਉਹ ਤੁਹਾਨੂੰ ਸ਼ਹਿਰ 'ਚੋਂ ਚੀਜ਼ ਮਿਲੂ ਜਾਂ ਮਿਣੀ ਮਿਲੂ ਜਾਂ ਤੋਲੇ ਮਿਲੂ ਪਰ ਮਹਾਂਪੁਰਖਾਂ ਦਾ ਬਚਨ ਹੁੰਦਾ ਨਾਲੇ ਤੋਲਿਆ ਵਾ ਹੁੰਦਾ ਨਾਲੇ ਮਿਣਿਆ ਵਾ ਤੇ ਆਹੋ ਭਾਗਾਂ ਦੇ ਨਾਲ ਸੋਵਣ ਸਮਰ ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ ਵੀ ਇਹ ਨਾ ਕਿ ਸਮਾਂ ਬਾਬਾ ਜੀ ਨੂੰ ਬਾਹਲ ਵਾਲਾ ਤਾਂ ਸਾਨੂੰ ਜਾਣਾ ਉੱਠਦਾ ਜਾਂ ਨਹੀਂ ਨਹੀਂ ਬਾਬਾ ਜੀ ਦੀ ਕਿਰਪਾ ਵਰਤਦੀ ਹੈ ਗੁਰੂ ਦਾ ਇਤਿਹਾਸ ਸੁਣ ਕੇ ਚੇਤਾ ਹੀ ਭੁੱਲ ਜਾਂਦਾ ਆਪਣੀ ਰਾਤ ਪਈ ਹੈ ਸੂਰਜ ਤਾਂ ਉੱਥੇ ਫਿਰਦਾ ਸਾਡਾ ਸੂਰਜ ਸਾਡਾ ਸਤਿਗੁਰ ਸੂਰਜ ਸਾਡੇ ਨਾਲ ਹੈ ਇਸ ਕਰਕੇ ਆਓ ਪਹਿਰਾ ਦਿਓ ਬਚਨ ਸੁਣੋ ਕਮਾਈ ਕਰਾਂਗੇ ਕੀ ਮਿਲੇਗਾ ਲੋਕ ਸੁਖੀਏ ਪਰ ਲੋਕ ਸੁਹੇਲੇ ਨਾਨਕ ਪ੍ਰਭਾਵ ਦੇ ਮੇਲੇ ਫਿਰ ਅਸਾਂ ਪਵਿੱਤਰ ਕਰ ਲਓ ਭਾਗਾਂ ਦੇ ਨਾਲ ਸਮਾਂ ਬਣਿਆ ਹੋਇਆ ਹੈ ਇਸ ਕਰਕੇ ਕਾਇਮ ਹੋ ਕੇ ਚਾਹ ਚੂਹ ਪੀ ਕੇ ਜਲ ਪਾਣੀ ਛੱਕ ਕੇ ਜਾਇਓ ਹੌਲੀ ਸ਼ਾਂਤੀ ਦੇ ਨਾਲ ਐਂ ਸ਼ਾਂਤੀ ਬਹੁਤ ਵਧੀਆ ਇੱਕ ਦੂਜੇ ਪ੍ਰੇਮੀ ਨੂੰ ਪੁੱਛੋ ਕਿੱਥੇ ਜਾਣਾ ਤੈਨੂੰ ਲੈ ਕੇ ਚੱਲਦਾ ਘਰ ਛੱਡਣ ਕੋਈ ਰਾਤ ਆਪਣੇ ਹੋਈ ਆ ਕਿਹੜੀ ਗੱਲ ਗੁਰੂ ਨਾਲ ਹੈਗਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੰਤ ਭਗਤ ਗੁਰ ਸਿੰਘ ਹੈ ਜਗ ਤਾਰਨ ਆਏ ਸੰਤ ਭਗਤ ਗੁਰ ਸਿੰਘ ਹੈ ਜਗ ਤਾਰਨ ਆਏ ਸੰਤ ਭਗਤ ਗੁਰ ਸਿੰਘ ਹੈ ਜਗ ਤਾਰਨ ਆਰੀ ਸੰਤ ਭਗਤ ਗੁਰ ਸਿੰਘ ਹੈ ਜਗ ਤਾਰਨ ਆਈ ਸੰਤ ਭਗਤ ਗੁਰ ਸਿੰਘ ਹੈ ਜਗ ਤਾਰਨ ਆਏ ਸੰਤ ਭਗਤ ਗੁਰ ਸਿੰਘ ਹੈ ਜਗ ਤਾਰਨ ਆਏ ਜਪਾਈ ਪਰਉਪਕਾਰੀ ਜਗਤ ਮੈਂ ਗੁਰ ਮੰਤਰ ਜਪਾਈ ਸੰਤ ਭਗਤ ਗੁਰ ਸਿੰਘ ਹੈ ਜਗ ਤਾਰਨ ਆਈ
भगत गुर सिंह है जग तारन आए संत भगत गुर सिंह है जग तारन आए संत भगत गुर संत भगत गुर सिंह है जग तारन आए संत भगत गुर सिंह है जग तारन आए संत भगत गुर सिंह है जग तारन जग तारन आए हर जस गायो संत जना मिल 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 कोट जन्म के दुख गवायो कोट जन्म के दुख गवायो मन पायो जो चाहत सोई मन पायो कर कृपा हर नाम दिवायो हर कृपा हर नाम दिवायो सर्व सुख हर नाम बढ़ाई सर्व सुख हर नाम बढ़ाई गुर प्रसाद नानक मत पाई गुर प्रसाद नानक मत पाई हर जस गायो संत जना मिल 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 आसा महला कटी होए दिखा